वाहिगुरु जी का खालसा, वाहिगुरु जी की फतेह। स्वागत है ताड़ा साढ़े यूट्यूब चैनल दे विच। सो हाजिर हाँ असी एक नवी वीडियो लैके, अज एक इतिहासिक किले की तुहाडे नाल वीडियो सांझी करन जा रहे हैं। ये इतिहासिक किला सिखां दे नाल संबंधित है। इस वीडियो के जरिए तुहानू इस किले की व्यौतबंदी इतिहास बारे दस्या जाएगा। सो सारे वीर भैन इस वीडियो नू एंड तक जरूर देखियो। सो आओ जानते हैं इस किले के बारे। ये जिहड़ा किला तुसीं देख रहे हो, ये किला पट्टी शहर के मौजूद है, जिला तरन तारण। सो सब तो पहला तुहानूं इस किले की बाहरली सैड दिखावांगे, तो तुसीं देख सकते हो किन्ना उच्चा किला है। तो ये किला मजबूत भी बड़ा है। तो इस किले दियां जिहड़ियां कंधां ने तुसीं देख सकते हो, ये बड़िया मोटिया ने, मतलब चौड़ाई दे विच ने। तो इन्हां दियां इस किले दियां कंधां बड़िया मजबूत ने। तुहानूं किले का बारला पासा यानी कि चुगिरदा दिखा रहे हैं साइड तो किवें दा है। सो ए जी इस किले का मेन दरवाजा, जिस तो अंदर आपां एंटर होवांगे। हुण आओ जी तुहानूं अंदर लैके चलते हैं। यह छोटे छोटे कमरे बने हुए ने। यह गुलदस्ता टाइप की बुरजी, जो कि गुलदस्ता होंदा ना जिस तरह का, तो उस टाइप दियां यह बुरजियां बनिया हुई ने, तुसीं देख सकते हो। तो देखो किला यह जिहड़ा उस समय पुरातन समय का ही बनिया होया है। नानकशाही इटां का इस्तेमाल किया गया इस दे विच। आओ तुहानूं किले दे अंदर लैके चलदे आं, अंदरली साइड तुहानूं दिखाउंदे आं इस किले दे अंदर की है। इस किले दे अंदर जो भी कमरे बने सी ए हुण ढठ चुके ने। आपां देख सकते हैं उन्हां दीआं नीआं बचियां होईआं ने, जिहड़ियां उपर वालीआं कंधां ने बिल्कुल ढठ चुकीआं ने। यह जड़ा है ये इस किले दे विच एक खूह है, उस समय पानी लई वरत्या जांदा सी। ये खूह बहुत ही डूंगा खूह है, क्योंकि इसनूं डूंगा बनाया गया। एक किले की उचाई भी बड़ी है, सो इसनूं होर डूंगाई दे विच भी लैके जाना सी धरती दे विच। तुसीं देख सकते हो इस किले की बणतर कितनी सोहनी बनी हुई है, किन्नी पूरी कटिंग, जो भी बूहे बारियां दी जिन्नी भी जो भी कटिंग मीनाकारी सारी बड़े वधिया तरीके ते ढंग दे नाल कीती गई है। सो इत्थों पता लगता है कि इस किले दे अंदर एक बेसमेंट भी है। तुसी देख सकते हो इस किले दे अंदर एक बेसमेंट, थल्ले बन्ने भी कोई कमरे होणगे जिहड़े इस समय बंद कर दिते गए ने, कुछ बंद हो गए ने, टिकन करके भी बंद हो गए ने, जां सरकार ने इन्हां नूं बंद कर दिता होएगा। सो किले की मजबूती बड़ी है, इहदे विच हर तरीके का साधन हैगा है। मान लो कि लड़ाई हो जाती है तो उस दे लई भी सारी इस किले दे विच पहला ही उस हिसाब की इहनूं तैयार किया गया किले नूं, कि जे कोई हमला भी करता है इस किले ते ते उहदा सामना किवें करना है, सारा कुछ इस दे विच हैगा है। तो आ जिहड़े तुसीं देख रहे हो छेद बने ने, तो इन्हां छेदां दे थाणी ये हमला किया जा सकता सी बंदूकां दे नाल जां होर किसे गन्ना वड्डियां दे नाल। इस ते इक छोटा नाल कमरा है, इस ते वी देखो तुसीं नज़र रखी जा सकती है बाहरली साइड ते, वो छोटा जा बनिया होया है, छेद बनिया है बाहर देखन नू। तुसी देखोगे इस किले दी हरेक कंध ते एक छेद बने हुए ने, जो कि उस समय गन्ना लई इस्तेमाल किते जांदे होणगे, गन्ना नू उपर उहदे विच टिका के चलाउण लई इस्तेमाल किते जांदे होणगे।
ਜੇਕਰ ਗੱਲ ਕਰੀਏ ਇਸ ਕਿਲ੍ਹੇ ਦੇ ਇਤਿਹਾਸ ਦੀ, ਇਸ ਕਿਲ੍ਹੇ ਦਾ ਨਾਂ ਦੁਨੀ ਚੰਦ ਫੋਰਟ ਵੀ ਇਹਨੂੰ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ ਹੈ ਕਿ ਦੁਨੀ ਚੰਦ ਇੱਕ ਬਹੁਤ ਹੀ ਵੱਡਾ ਜ਼ਿਮੀਂਦਾਰ ਸੀ, ਪੱਟੀ ਦਾ ਰਹਿਣ ਵਾਲਾ ਸੀ। ਪੱਟੀ ਦਾ ਅਰਥ ਹੈ ਬਾਦਸ਼ਾਹ ਦਾ ਰਾਜ ਜਾਂ ਉਸਦਾ ਖੇਤਰ। ਸੋ ਪੱਟੀ ਸ਼ਹਿਰ ਦਾ ਪੁਰਾਣਾ ਨਾਂ ਸੀ ਹੈਬਤਪੁਰਾ, ਜਾਂ ਇਹਨੂੰ 9 ਲੱਖ ਪੱਤੀ ਵੀ ਕਿਹਾ ਜਾਂਦਾ ਸੀ। ਅਤੇ ਥੋੜ੍ਹੇ ਸਮੇਂ ਬਾਅਦ ਫਿਰ ਇਸਦਾ ਨਾਂ ਪੱਟੀ ਮਸ਼ਹੂਰ ਹੋ ਗਿਆ। ਅਤੇ ਇਹ ਇਲਾਕਾ ਉਸ ਸਮੇਂ, ਪੁਰਾਤਨ ਸਮੇਂ ਦੇ ਵਿੱਚ ਕਮਾਈ ਦਾ ਇੱਥੇ ਸਾਧਨ ਜ਼ਿਆਦਾ ਹੋਣ ਕਰਕੇ ਇਹਨੂੰ 9 ਲੱਖ ਪੱਟੀ ਕਿਹਾ ਜਾਂਦਾ ਸੀ। ਸੋ ਜੇਕਰ ਆਪਾਂ ਗੱਲ ਕਰੀਏ ਇਸ ਕਿਲ੍ਹੇ ਦੀ, ਅਤੇ ਇਹ ਕਿਲ੍ਹਾ ਉਸ ਟਾਈਮ ਮੁਗਲਾਂ ਦੇ ਕੋਲ ਸੀ, ਅਤੇ ਹੋ ਸਕਦਾ ਇਹ ਮੁਗਲਾਂ ਨੇ ਇਹ ਕਿਲ੍ਹਾ ਬਣਾਇਆ ਹੋਵੇ। ਤੋ ਇਹ ਇੱਕ ਇਤਿਹਾਸ ਦੇ ਵਿੱਚ ਇਹ ਵੀ ਆਉਂਦਾ ਹੈ ਕਿ ਜਦੋਂ ਮੀਰ ਮੰਨੂ ਸਿੱਖਾਂ 'ਤੇ ਜ਼ੁਲਮ ਕਰ ਰਿਹਾ ਸੀ, ਆਪਣੀਆਂ ਸਿੱਖ ਬੀਬੀਆਂ ਨੂੰ ਉਹਨੇ ਕੈਦ 'ਚ ਰੱਖਿਆ, ਉਹਨਾਂ ਤੋਂ 52 ਪੀਸਣ ਪਿਸਾਏ, ਅਤੇ ਕਿਹਾ ਜਾਂਦਾ ਹੈ ਕਿ ਇਸੇ ਕਿਲ੍ਹੇ 'ਚ ਕੈਦ ਕੀਤਾ ਗਿਆ ਸੀ ਬੀਬੀਆਂ ਨੂੰ। ਇੱਕ ਇਹ ਇਤਿਹਾਸ ਹੈ ਇਸ ਕਿਲ੍ਹੇ ਦਾ। ਇੱਕ ਦੂਸਰਾ ਕਿਹਾ ਜਾਂਦਾ ਹੈ ਕਿ ਆਪਣੇ ਸ਼ਹੀਦ ਭਾਈ ਤਾਰੂ ਸਿੰਘ ਜੀ, ਜੋ ਪੂਲਾ ਪਿੰਡ ਦੇ ਨੇ, ਇੱਥੋਂ ਪੱਟੀ ਤੋਂ ਥੋੜ੍ਹੀ ਦੂਰ 'ਤੇ ਹੈ, ਅਤੇ ਕਹਿੰਦੇ ਨੇ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਸੀ, ਇਸ ਜਗ੍ਹਾ 'ਤੇ ਕੈਦ ਕਰਕੇ ਰੱਖਿਆ ਗਿਆ ਸੀ। ਸੋ ਇਹ ਇਤਿਹਾਸ ਦੋ ਨੇ ਇਸ ਕਿਲ੍ਹੇ ਦੇ। ਸਾਨੂੰ ਪੂਰਾ ਪਤਾ ਨਹੀਂ ਹੈ ਇਤਿਹਾਸ ਕਿਹੜਾ ਹੈ, ਪਰ ਫਿਰ ਵੀ ਜਿੰਨਾ ਕੁ ਸਾਨੂੰ ਇਸ ਕਿਲ੍ਹੇ ਦੇ ਬਾਰੇ ਪਤਾ ਲੱਗਾ ਸੀ ਤੁਹਾਨੂੰ ਦੱਸ ਰਹੇ ਹਾਂ। ਸੋ ਹੋ ਸਕਦਾ ਇਹ ਇਤਿਹਾਸ ਇੱਦਾਂ ਹੀ ਹੋਵੇ, ਕਿਉਂਕਿ ਭਾਈ ਤਾਰੂ ਸਿੰਘ ਦੀ ਜਿਹੜੀ ਸ਼ਹੀਦੀ ਹੁੰਦੀ ਹੈ ਉਹ 1745 ਈਸਵੀ 'ਚ ਹੁੰਦੀ ਹੈ, ਅਤੇ ਉਸ ਤੋਂ ਬਾਅਦ ਮੀਰ ਮੰਨੂ ਦਾ ਸਮਾਂ ਆਉਂਦਾ ਹੈ, ਅਤੇ ਮੀਰ ਮੰਨੂ ਦੀ ਮੌਤ ਹੁੰਦੀ ਹੈ 1753 ਈਸਵੀ 'ਚ। ਸੋ ਉਸ ਸਮੇਂ ਕਿਹਾ ਜਾਂਦਾ ਹੈ ਕਿ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਮੀਰ ਮੰਨੂ ਦੀ ਮੌਤ ਹੁੰਦੀ ਹੈ ਅਤੇ ਲਾਹੌਰ ਦੇ ਘੋੜ ਮੰਡੀ ਯਾਨੀ ਚਿੱਕੜ ਬਾਜ਼ਾਰ ਦੇ ਵਿੱਚ ਉਹਨੇ ਆਪਣਾ ਤਹਿਖਾਨੇ ਦੇ ਵਿੱਚ ਕੈਦ ਕਰਕੇ ਰੱਖਿਆ ਹੋਇਆ ਸੀ ਬੀਬੀਆਂ ਨੂੰ। ਸੋ ਇੱਕ ਇਹ ਇਤਿਹਾਸ ਹੈ, ਇੱਕ ਉੱਥੇ ਕਿਹਾ ਜਾਂਦਾ ਵੀ ਕੈਦ ਕਰਕੇ ਰੱਖਿਆ ਸੀ, ਇੱਕ ਇਸ ਜਗ੍ਹਾ 'ਤੇ ਵੀ ਕਿਹਾ ਜਾਂਦਾ ਹੈ। ਸੋ ਇੱਕ ਹੋਰ ਇਸ ਕਿਲ੍ਹੇ ਦਾ ਆਪਣੇ ਸਿੱਖਾਂ ਦੇ ਨਾਲ ਸੰਬੰਧ ਹੈ, ਉਹ ਹੈਗਾ 1755 ਈਸਵੀ ਦਾ। ਜਿਵੇਂ ਕਿ ਸਿੱਖ ਰਾਜ 12 ਮਿਸਲਾਂ ਦੇ ਵਿੱਚ ਵੰਡਿਆ ਗਿਆ ਸੀ, ਉਹਨਾਂ ਮਿਸਲਾਂ ਦੇ ਵਿੱਚੋਂ ਇੱਕ ਮਿਸਲ ਸੀ ਫੈਜ਼ਲਪੁਰੀਆ, ਜਾਂ ਜਿਹਨੂੰ ਸਿੰਘਪੁਰੀਆ ਮਿਸਲ ਵੀ ਕਿਹਾ ਜਾਂਦਾ ਸੀ, ਅਤੇ ਇਸ ਦੇ ਫਾਊਂਡਰ ਸੀ ਨਵਾਬ ਕਪੂਰ ਸਿੰਘ ਜੀ, ਜਿਨ੍ਹਾਂ ਦਾ ਜਨਮ 1697 ਈਸਵੀ ਨੂੰ ਹੁੰਦਾ ਹੈ, ਅਤੇ ਉਹ ਇਸ ਮਿਸਲ ਦੇ ਫਾਊਂਡਰ ਸੀ। ਸੋ ਨਵਾਬ ਕਪੂਰ ਸਿੰਘ ਜੀ ਦੇ ਭਤੀਜੇ ਖੁਸ਼ਹਾਲ ਸਿੰਘ ਨੇ 1755 ਤੋਂ 1756 ਈਸਵੀ ਦੇ ਵਿੱਚ ਇਹ ਕਿਲ੍ਹਾ ਜਿਹੜਾ ਸੀ ਇਹ ਪਠਾਣਾ ਤੋਂ ਜਿੱਤਿਆ ਸੀ। ਸੋ ਇਸ ਕਿਲ੍ਹੇ ਦਾ ਇਤਿਹਾਸ ਇੱਕ ਇਹ ਵੀ ਹੈ, ਇਹ ਕਿਲ੍ਹਾ ਸਿੱਖਾਂ ਨੇ ਜਿੱਤਿਆ ਸੀ ਉਸ ਟਾਈਮ ਜਦ ਸਿੱਖ ਰਾਜ ਸੀ। ਅਤੇ ਇਸ ਕਿਲ੍ਹੇ ਨੂੰ ਆਪਾਂ ਸਿੱਖਾਂ ਦਾ ਕਿਲ੍ਹਾ ਜਾਂ ਸਰਦਾਰਾਂ ਦਾ ਕਿਲ੍ਹਾ ਵੀ ਕਹਿ ਸਕਦੇ ਹਾਂ। ਇਹ ਹੈ ਜੀ ਇਹ ਇਤਿਹਾਸ ਇਸ ਕਿਲ੍ਹੇ ਦਾ ਜੋ ਤੁਸੀਂ ਸੁਣਿਆ। ਸੋ ਇਸ ਕਿਲ੍ਹੇ ਦੇ ਬਾਰੇ ਕਿਸੇ ਨੂੰ ਐਗਜੈਕਟ ਨਹੀਂ ਪਤਾ ਵੀ ਇਸ ਦਾ ਇਤਿਹਾਸ ਇਹੀ ਹੈ ਕਿ ਜਾਂ ਕੀ ਹੈ। ਸੋ ਜਿੰਨਾ ਵੀ ਸਾਨੂੰ ਸਰਚ ਕਰਨ 'ਤੇ ਪਤਾ ਲੱਗਿਆ ਅਸੀਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਦੱਸਿਆ ਹੈ। ਸੋ 1755 ਈਸਵੀ ਵਿੱਚ ਇਸ ਨੂੰ ਇਹ ਨਵਾਬ ਕਪੂਰ ਸਿੰਘ ਜੀ ਦੇ ਭਤੀਜੇ ਹੋਣਾ ਜਿੱਤਿਆ ਸੀ, ਅਤੇ ਇੱਥੇ ਹੀ ਮੀਰ ਮੰਨੂ ਦੁਆਰਾ ਸਿੱਖ ਬੀਬੀਆਂ ਨੂੰ ਕੈਦ ਕੀਤਾ ਗਿਆ ਸੀ, ਅਤੇ ਇਸੇ ਹੀ ਜਗ੍ਹਾ 'ਤੇ ਕਿਹਾ ਜਾਂਦਾ ਹੈ ਕਿ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਸੀ, ਕਿਉਂਕਿ ਇਹ ਕਿਲ੍ਹਾ ਉਸ ਸਮੇਂ ਮੁਗਲਾਂ ਦੇ ਅੰਡਰ ਸੀ। ਸੋ 1755 ਈਸਵੀ ਵਿੱਚ ਇਸ ਨੂੰ ਜਿੱਤਿਆ ਗਿਆ ਸੀ। ਸੋ ਇਹ ਸੀ ਇਤਿਹਾਸ ਕਿਲ੍ਹਾ ਪੱਟੀ ਦਾ ਜੋ ਤੁਸੀਂ ਸਰਵਣ ਕੀਤਾ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੱਸਿਓ, ਅਤੇ ਅਸੀਂ ਹੋਰ ਕਿਸੇ ਇਮਾਰਤ, ਪੁਰਾਤਨ ਇਮਾਰਤ ਜਾਂ ਕਿਲ੍ਹੇ ਦੀ ਵੀਡੀਓ ਤੁਹਾਡੇ ਨਾਲ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।